अस्सलाम वालेकुम रहमतुल्लाहि वबरकातुहू ਜੀ ਸਭ ਦੋਸਤਾਂ ਨੂੰ ਮਕੈਨੀਕਲ ਵਲੌਗ ਦੇ ਵਿੱਚ ਖੁਸ਼ ਆਮਦੀਦ। ਅੱਜ ਤੁਸੀਂ ਦੇਖ ਰਹੇ ਹੋ ਜੀ ਫਾਇਰ ਪਾਈਪਲਾਈਨ ਦਾ ਕੰਮ ਜਿਹੜਾ ਹੋ ਰਿਹਾ ਹੈ, ਤੁਹਾਨੂੰ ਦਿਖਾ ਰਹੇ ਹਾਂ। ਇਸ ਦੇ ਵਿੱਚ ਨਈ ਬ੍ਰਾਂਚेस ਵਗੈरह निकाल रहे हैं, कुछ ਬਾਈਪਾਸ ਕਰ ਰਹੇ हैं ਤੇ ਵੈਲਡਿੰਗ ਗ੍ਰਾਈਂਡਿੰਗ ਕਟਿੰਗ ਇਹ ਸਾਰਾ ਕੁਝ ਹੋ ਰਿਹਾ ਹੈ, ਜਿਹਦੇ ਵਿੱਚ ਫੈਬਰੀਕੇਟਰ ਲੱਗਿਆ ਹੋਇਆ ਹੈ ਜਿਹੜਾ ਪਾਈਪ ਦੇ ਵਿੱਚ ਹੋਲ ਕਰਨ ਤੋਂ ਬਾਅਦ ਉਸ ਦੀ ਤਿਆਰੀ ਕਰ ਰਿਹਾ ਤਾਂ ਕਿ ਇੱਥੋਂ ਨਵੀਂ ਬ੍ਰਾਂਚ ਕੱਢੀ ਜਾ ਸਕੇ। ਬਾਕੀ ਵੈਲਡਰ ਆ, ਉਸ ਤੋਂ ਬਾਅਦ ਵੈਲਡਿੰਗ ਕਰੇਗਾ। ਫਿਟਿੰਗ ਹੋਣ ਤੋਂ ਬਾਅਦ ਬਾਕੀ ਆਸੇ-ਪਾਸੇ ਵੀ ਦੇਖ ਲਵੋ, ਇੱਕ ਜੁਆਇੰਟ ਆਲਰੇਡੀ ਲੱਗਿਆ ਹੋਇਆ ਜਿਹੜਾ ਵੈਲਡਿੰਗ ਕਰ ਰਿਹਾ।